ਲੋਕਾਂ ਨੂੰ ਤਾਂ ਇਹ ਸਿਰਫ ਬੁੱਧੂ ਸਮਝਦੇ ਨੇ ਵੀ ਵੋਟਾਂ ਵੇਲੇ ਅਸੀਂ ਆਵਾਂਗੇ, ਇਹਨਾਂ ਨੂੰ ਉਦੋਂ ਵੋਟਾਂ ਲੈ ਲਾਂਗੇ। ਗੁਟਕਿਆਂ ਦੀਆਂ ਸਹੁੰ ਖਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਇੱਥੇ ਸਰਕਾਰਾਂ ਨੇ ਜਿਹੜੀਆਂ, ਇਹਨਾਂ ਤੋਂ ਕੋਈ ਆਸ ਨਹੀਂ ਹੈਗੀ। ਇਹ ਤਾਂ ਸਿੱਧਾ ਝੰਡੇ ਦੇ ਡੰਡੇ ਨਾਲ ਹੀ ਸਾਡਾ ਤਾਂ ਜੋ ਕੁਛ ਹੋਣਾ ਝੰਡੇ ਦੇ ਡੰਡੇ ਵਿੱਚ ਹੀ ਹੋਣਾ, ਪਰ ਇਹਨਾਂ ਨੂੰ ਅਸੀਂ ਜ਼ਰੂਰ ਘਿਰਿਆ ਕਰਾਂਗੇ। ਗੁੰਗੀ ਬੋਲੀ ਸਰਕਾਰ, ਕੈਪਟਨ ਦੀ ਸਰਕਾਰ ਆਪਦੇ ਚਿਹੇ ਤੁਹਾਨੂੰ ਨੌਕਰੀਆਂ ਦੇ ਰਹੀ ਹੈ, ਪਰ ਇਹ ਸਾਡੇ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ ਫਿਰਦੇ ਨੇ ਜਿਹੜੇ, ਉਹਨਾਂ ਨੂੰ ਇੱਕ ਵੀ ਨੌਕਰੀ ਨਹੀਂ ਦਿੱਤੀ। ਪੰਜਾਬ ਸਰਕਾਰ ਵੱਲੋਂ ਆਪਣੇ ਚੋਣ ਮਨੋਰਥ ਪੱਧਰ ਦੇ ਵਿੱਚ ਜਿੱਥੇ ਇੱਕ ਵੱਡਾ ਦਾਅਵਾ ਕੀਤਾ ਗਿਆ ਸੀ, ਇੱਕ ਪੰਜਾਬ ਦੇ ਨੌਜਵਾਨਾਂ ਦੇ ਨਾਲ ਇੱਕ ਵਾਅਦਾ ਕੀਤਾ ਗਿਆ ਸੀ ਕਿ ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਗਈ ਸੀ, ਪਰੰਤੂ ਅੱਜ ਪੌਣੇ 5 ਸਾਲ ਦਾ ਜਿਹੜਾ ਸਮਾਂ ਬੀਤ ਚੁੱਕਿਆ, ਪੰਜਾਬ ਸਰਕਾਰ ਦੀ ਜਿਹੜੀ ਟਰਮ ਹੈ ਮੁੱਕਣ ਵਾਲੀ ਹੈ, ਪਰ ਕਿਸੇ ਘਰ ਨੌਕਰੀ ਦੇਣ ਦੀ ਬਜਾਏ ਇੱਕ ਅਖਾਣ ਹੈ ਕਿ ਮੁੜ ਅੰਨਾ ਮੁੜ ਆਪਣਿਆਂ ਨੂੰ ਦੇਵੇ ਸੀਰਨੀ ਵਾਲੀ ਗੱਲ ਹੋ ਰਹੀ ਹੈ ਕਿ ਪਹਿਲਾਂ ਬੇਅੰਤ ਸਿੰਘ ਦੇ ਪੋਤਰੇ ਨੂੰ ਨੌਕਰੀ ਦਿੱਤੀ ਗਈ ਅਤੇ ਹੁਣ ਵੀ ਲੰਘੇ ਦੇਣੀ, ਪੰਜਾਬ ਦੇ ਕੁਝ ਵਿਧਾਇਕਾਂ ਦੇ ਪਰਿਵਾਰਾਂ ਦੇ ਵਿੱਚ ਵੀ DSP ਦੇ ਤਹਿਸੀਲਦਾਰਾਂ ਦੀਆਂ ਨੌਕਰੀਆਂ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਪੰਜਾਬ ਦੀ ਆਵਾਮ ਦੇ ਵਿੱਚ, ਆਮ ਲੋਕਾਂ ਦੇ ਵਿੱਚ ਸਰਕਾਰ ਦੇ ਇਸ ਵਤੀਰੇ ਪ੍ਰਤੀ ਜਿਹੜਾ ਖਾਸਾ ਰੋਸਾ ਪਾਇਆ ਜਾ ਰਿਹਾ ਕਿ ਕਿਉਂ ਨਹੀਂ ਆਮ ਲੋਕਾਂ ਦੇ ਪਰਿਵਾਰਾਂ ਵਿੱਚ ਆਮ ਲੋਕਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਜਦਕਿ ਆਮ ਲੋਕਾਂ ਦੇ ਬੱਚੇ ਵੀ ਇਹਨਾਂ ਦੇ ਨੌਕਰੀਆਂ ਦੇ ਯੋਗ ਨੇ, ਪੜ੍ਹੇ ਲਿਖੇ ਨੇ। ਗੱਲਬਾਤ ਕਰਾਂਗੇ ਕੁਝ ਕਿਸਾਨ ਆਗੂਆਂ ਨੇ, ਬਾਈ ਜੀ ਸਰਕਾਰ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਘਰ ਘਰ ਨੌਕਰੀ ਦਾ, ਪਰ ਉਹ ਵਾਅਦਾ ਪੂਰਾ ਨਹੀਂ ਹੋਇਆ, ਕਿਵੇਂ ਦੇਖਦੇ ਹੋ? ਦੇਖੋ, ਜਿੱਥੇ ਦਿੱਲੀ ਦੇ ਵਿੱਚ ਸੰਘਰਸ਼ ਚੱਲ ਰਿਹਾ, ਉੱਥੇ ਪੰਜਾਬ ਦੇ ਵਿੱਚ ਵੀ ਜੋ ਕੈਪਟਨ ਨੇ ਵਾਅਦੇ ਕੀਤੇ ਤੇ ਮੈਂ ਸਾਰਾ ਕਰਜ਼ਾ ਖਤਮ ਕਰੂੰਗਾ ਔਰ ਘਰ ਘਰ ਦੇ ਜੀ ਨੂੰ ਨੌਕਰੀ ਦੇਊਂਗਾ, ਉਹਨਾਂ ਦੇ ਵਿੱਚ ਕੈਪਟਨ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਉਹ ਬੇਅੰਤ ਦੇ ਪੁੱਤ ਨੂੰ ਨੌਕਰੀ ਦਿੱਤੀ ਆ ਉਹਨਾਂ ਨੇ, ਜਾਂ ਉਹਨਾਂ ਦੇ ਮੰਤਰੀਆਂ ਦੇ ਮੁੰਡਿਆਂ ਨੂੰ ਮਤਲਬ ਨੌਕਰੀਆਂ ਦੇ ਰਹੇ ਨੇ। ਇੱਥੇ ਜਿਹੜੇ ਸਾਡੇ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਡਿਗਰੀਆਂ ਹਾਸਲ ਕਰੀ ਫਿਰਦੇ ਨੇ, 5-6 ਸਾਲ ਹੋ ਗਏ ਉਹਨਾਂ ਨੂੰ ਸਕੂਲਾਂ 'ਚ ਪੜ੍ਹਾਉਂਦੇ ਵੀ ਹੋ ਗਏ, ਪਰ ਉਹ ਅੱਜ ਸੜਕਾਂ 'ਤੇ ਰੁੜ ਰਹੇ ਨੇ, ਉੱਥੇ ਪੁਲਿਸ ਡੰਡੇ ਮਾਰ ਕੇ ਭਜਾ ਰਹੀ ਹੈ, ਇੱਥੋਂ ਤੱਕ ਕਿ ਭਾਖੜਾ ਦੇ ਵਿੱਚ ਵੀ ਸਾਲਾ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਪਰ ਇੱਥੋਂ ਦੀ ਗੁੰਗੀ ਬੋਲੀ ਸਰਕਾਰ, ਕੈਪਟਨ ਦੀ ਸਰਕਾਰ ਆਪਦੇ ਚਿਹੇ ਤੁਹਾਨੂੰ ਨੌਕਰੀਆਂ ਦੇ ਰਹੀ ਹੈ, ਪਰ ਇਹ ਸਾਡੇ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ ਫਿਰਦੇ ਨੇ ਜਿਹੜੇ, ਉਹਨਾਂ ਨੂੰ ਇੱਕ ਵੀ ਨੌਕਰੀ ਨਹੀਂ ਦਿੱਤੀ। ਇਸ ਕਰਕੇ ਇਹ ਸਾਰੇ ਝੂਠੇ ਵਾਅਦੇ ਗੁਟਕਿਆਂ ਦੀਆਂ ਸਹੁੰ ਖਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਇੱਥੇ। ਇਸ ਕਰਕੇ ਇਹ ਜਿਹੜਾ ਸਾਡਾ ਸੰਘਰਸ਼ ਹੈ ਇਹ ਜਾਰੀ ਰਹੂਗਾ ਜਿੰਨਾ ਚਿਰ ਤੱਕ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਚਾਹੇ ਦਿੱਲੀ ਸੰਘਰਸ਼ ਚੱਲ ਰਿਹਾ, ਜਦੋਂ ਉੱਥੋਂ ਸਾਡਾ ਸੰਘਰਸ਼ ਨਿਬੜ ਗਿਆ ਤਾਂ ਇਹ ਮੰਗਾਂ ਦੇ ਪ੍ਰਤੀ ਅਸੀਂ ਇੱਥੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਸੰਘਰਸ਼ ਵਿੱਢਾਂਗੇ। ਜਿਹੜਾ ਵਾਅਦਾ ਕੀਤਾ ਕੈਪਟਨ ਨੇ ਵੀ ਘਰ ਘਰ ਜੀ ਨੌਕਰੀ ਦੇਊਂਗਾ ਜਾਂ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਔਰ ਜਿਹੜਾ ਮਜ਼ਦੂਰਾਂ ਦੀਆਂ ਮੰਗਾਂ ਕੀਤੀਆਂ ਨੇ ਮੈਂ 50,000 ਸਗਨ ਸਕੀਮ ਦੇਊਂਗਾ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਉਹ ਸਾਰੇ ਲੋਕ ਸਮਝ ਗਏ ਵੀ ਇਹ ਸਾਰੀਆਂ ਝੂਠੀਆਂ ਸਰਕਾਰਾਂ ਨੇ, ਆਉਣ ਵਾਲੇ ਟਾਈਮ ਦੇ ਵਿੱਚ ਇਹ ਲੋਕਾਂ ਨੇ ਇਹਨਾਂ ਨੂੰ ਮੋੜਵਾਂ ਜਵਾਬ ਦੇਣਾ, ਉਹ ਆਉਣ ਵਾਲਾ ਟਾਈਮ ਦੱਸੂਗਾ। ਪ੍ਰਧਾਨ ਜੀ, ਆਪਾਂ ਸੰਗਰੂਰ ਦੇ ਵਸਿੰਦੇ ਹਾਂ ਅਤੇ ਪੰਜਾਬ ਦੇ ਵਿੱਤ ਮੰਤਰੀ ਦੀ ਗੱਲ ਕਰ ਲਈਏ, ਪੰਜਾਬ ਦੇ ਸਿੱਖਿਆ ਮੰਤਰੀ ਦੀ ਗੱਲ ਕਰ ਲਈਏ, ਤਾਂ ਸੰਗਰੂਰ ਦੇ ਵਿਜੇਂਦਰ ਸਿੰਗਲਾ ਜੀ ਨੇ ਤਾਂ ਪਿਛਲੇ ਲੰਘੇ 6 ਮਹੀਨਿਆਂ ਤੋਂ ਇੱਥੇ ਰੁਜ਼ਗਾਰ ਪ੍ਰਾਪਤੀ ਲਈ ਅਧਿਆਪਕਾਂ ਦੀਆਂ 3 ਜਾਂ 4 ਯੂਨੀਅਨਾਂ ਲਗਾਤਾਰ ਸੰਘਰਸ਼ 'ਤੇ ਬੈਠੀ ਨੇ, ਧਰਨੇ 'ਤੇ ਬੈਠੀਆਂ ਨੇ, ਪਰੰਤੂ ਉਹਨਾਂ ਦੀ ਮੰਗ ਵੱਲ ਕੋਈ ਵੀ ਕਿਸੇ ਵੀ ਵਜ਼ੀਰ ਦਾ ਜਾਂ ਸਰਕਾਰ ਦਾ ਧਿਆਨ ਨਹੀਂ ਜਾ ਰਿਹਾ। ਕੀ ਲੱਗਦਾ ਨਹੀਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਲੋਕਾਂ ਵੱਲੋਂ ਸਰਕਾਰ ਦੇ ਜਿਹੜੇ ਇਹ ਵਜ਼ੀਰ ਨੇ ਖਮਿਆਜ਼ਾ ਭੁਗਤਣਾ ਪਊਗਾ ਇਹਨਾਂ ਗੱਲਾਂ ਦਾ? ਬਿਲਕੁਲ, ਅੱਜ ਸਾਰੇ ਵਰਗ ਦੇ ਲੋਕ, ਇਕੱਲੇ ਨੌਕਰੀਆਂ ਦਾ ਮਸਲਾ ਨਹੀਂ ਹੈਗਾ, ਇੱਥੇ ਬੇਰੁਜ਼ਗਾਰੀ ਇੰਨੀ ਵੱਧ ਗਈ, ਮਹਿੰਗਾਈ ਇੰਨੀ ਵੱਧ ਗਈ, ਦੇਖੋ ਬਿਜਲੀ ਦੇ ਦਰਾਂ ਦੇ ਰੇਟ ਕਿੰਨੇ ਵਧਾ ਤੇ, ਗੈਸ ਦੇ ਰੇਟ ਕਿੰਨੇ ਵੱਧ ਗਏ, ਕਿੰਨੀ ਵੱਡੀ ਲੁੱਟ ਪੱਧਰ ਦੀ ਲੁੱਟ ਹੋ ਰਹੀ ਹੈ। ਇਸ ਕਰਕੇ ਲੋਕ ਸਮਝ ਗਏ ਜਿਹੜੇ 70 ਸਾਲਾਂ ਤੋਂ ਲੋਕਾਂ ਨੂੰ ਬੁੱਧੂ ਬਣਾਇਆ ਹੋਇਆ ਸੀ, ਪਰ ਅੱਜ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਸਬਕ ਸਿਖਾਉਣਗੇ ਵੋਟਾਂ ਦਾ ਮਸਲਾ ਜਿਹੜਾ, ਕਿਉਂਕਿ ਵੋਟਾਂ ਦੀ ਗੱਲ ਕੁਛ ਹੋਰ ਹੈ, ਇੱਥੇ ਹਾਰੇ ਹੋਏ ਨੂੰ ਵੱਡੇ ਅਹੁਦੇ ਮਿਲਦੇ ਨੇ। ਅਸੀਂ ਤਾਂ ਇਹ ਕਹਾਂਗੇ ਵੀ ਇਹ ਜਿਹੜਾ ਆਪਦੀ ਭੁਗਤ ਵਾਲਾ ਰਾਜ ਆਪਦੀਆਂ ਮੰਗਾਂ ਬਣਾਉਣੀਆਂ ਨੇ, ਉਹਦੇ ਬਾਅਦ ਨੂੰ ਸੰਘਰਸ਼ਾਂ 'ਤੇ ਜ਼ੋਰ ਦੇ ਕੇ ਸੰਘਰਸ਼ਾਂ ਤਾਂ ਆਉਣ ਦੀ ਲੋੜ ਹੈ, ਸੰਘਰਸ਼ਾਂ ਰਾਹੀਂ ਇਹ ਸਾਰੀਆਂ ਪ੍ਰਾਪਤੀਆਂ ਹੋਣਗੀਆਂ। ਬੇਸ਼ੱਕ ਸਰਕਾਰਾਂ ਕਿੰਨੇ ਮਰਜ਼ੀ ਵਾਅਦੇ ਕਰਦੇ ਪਰ ਉਹ ਝੂਠੇ ਨਿਕਲਦੇ ਨੇ। ਇਸ ਕਰਕੇ ਅੱਜ ਮੰਗ ਹੈ ਵੀ ਸੰਘਰਸ਼ਾਂ ਦੇ ਜ਼ੋਰ 'ਤੇ ਆਪਾਂ ਸਾਰੀਆਂ ਇਹ ਮੰਗਾਂ ਬਣਾਉਣੀਆਂ ਨੇ। ਬਾਈ ਜੀ, ਗੱਲ ਕਰ ਲਈਏ ਕਾਲੇ ਕਾਨੂੰਨਾਂ ਦੀ, ਤਾਂ 8 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਬਾਰਡਰਾਂ ਦੇ ਕਹਿ ਲਈਏ, ਜੇ ਪੰਜਾਬ ਦੇ ਸਮੁੱਚੇ ਦੇਸ਼ ਦੇ ਵਿੱਚ ਚੱਲ ਰਿਹਾ, ਔਰ 5 ਜੂਨ ਨੂੰ ਉਹ ਦਿਨ ਆ ਰਿਹਾ ਜਿਸ ਦਿਨ ਇਹ ਜਿਹੜੇ ਕਾਨੂੰਨ ਪਾਸ ਕੀਤੇ ਗਏ ਸੀ, ਤਾਂ ਜਥੇਬੰਦੀਆਂ ਵੱਲੋਂ ਉਸ ਦਿਨ ਤੋਂ ਲੈ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ? ਜਿਹੜੀ ਜੀ 5 ਜੂਨ ਆ ਰਹੀ ਆ, 1974 ਦੇ ਵਿੱਚ 5 ਜੂਨ ਨੂੰ ਇਹ ਪਹਿਲਾ ਕ੍ਰਾਂਤੀਕਾਰੀ ਅੰਦੋਲਨ ਹੋਇਆ ਸੀ ਆਜ਼ਾਦੀ ਤੋਂ ਬਾਅਦ। ਉਸ ਤੋਂ ਬਾਅਦ ਇਹਨਾਂ ਨੇ 1920 ਦੇ ਵਿੱਚ 5 ਜੂਨ ਨੂੰ ਇਹ ਕਾਲੇ ਕਾਨੂੰਨ ਪਾਸ ਕੀਤੇ ਨੇ, ਅਤੇ ਜਥੇਬੰਦੀ ਲਗਾਤਾਰ ਜਿਹੜੀ ਇਹ ਲੜਾਈ ਲੜ ਰਹੀ ਆ, ਦਿੱਲੀ ਦੇ ਬਾਰਡਰਾਂ 'ਤੇ ਹੋਵੇ, ਚਾਹੇ ਟੂਲ ਪਲਾਜ਼ਿਆਂ 'ਤੇ ਹੋਵੇ,
हुण जिहड़ी आउण वाली 5 तरीक आ ਇਹ ਆਉਣ ਵਾਲੀ 5 ਤਰੀਕ ਨੂੰ ਸਾਡੇ ਸੰਯੁਕਤ ਮੋਰਚੇ ਦਾ ਫੈਸਲਾ ਵੀ ਉਰੇ ਜਿਹੜੇ ਵਿਧਾਇਕ ਨੇ ਬੀਜੇਪੀ ਦੇ ਆਪੋ ਆਪਦੇ ਸ਼ਹਿਰਾਂ ਦੇ ਵਿੱਚ ਉਹ ਵਿਧਾਇਕਾਂ ਦੇ ਘਰਾਂ ਦੇ ਮੂਹਰੇ ਉਹ ਕਾਨੂੰਨਾਂ ਦੀਆਂ ਕਾਪੀਆਂ ਫੂਕ ਕੇ ਸੀ ਉਹਨਾਂ ਦਾ ਵਿਰੋਧ ਕਰਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸਾਡੇ ਐਕਸ਼ਨ ਸੂਬਾ ਕਮੇਟੀ ਲਿਖਦੀ ਜਾਊ ਅਸੀਂ ਹੋਰ ਇਹ ਘੋਲ ਨੂੰ ਤੇਜ਼ ਕਰਾਂਗੇ ਬਿਲਕੁਲ ਜੀ ਤੁਸੀਂ ਸੁਣਿਆ ਕਿ 5 ਜੂਨ ਨੂੰ ਕਿ ਜਿਹੜੇ ਦਿਨ ਇਹਨੇ ਕਾਲੇ ਕਾਨੂੰਨਾਂ ਨੂੰ ਪਾਸ ਕੀਤਾ ਗਿਆ ਸੀ ਉਸ ਜੂਨ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮੁੱਚੀਆਂ ਜਥੇਬੰਦੀਆਂ ਦੇ ਨਾਲ ਜਿਹੜੇ ਵੱਡੇ ਵਿਢਣੇ ਵਿੱਢੇ ਜਾ ਰਹੇ ਨੇ ਉਸ ਦਿਨ ਜਿੱਥੇ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਜਾਣੀਆਂ ਹਨ ਉੱਥੇ ਹੀ ਜਿਹੜੇ ਬੀਜੇਪੀ ਦੇ ਆਗੂਆਂ ਦੇ ਘਰਾਓ ਵੀ ਕੀਤੇ ਜਾਣਗੇ ਬਾਈ ਜੀ ਕਿਵੇਂ ਦੇਖਦੇ ਹੋ 5 ਜੂਨ ਦੇ ਪ੍ਰੋਗਰਾਮ ਨੂੰ ਜਿਹੜਾ 5 ਜੂਨ ਦਾ ਪ੍ਰੋਗਰਾਮ ਰਿਹਾ ਸਾਡਾ ਕਿਉਂ 5 ਜੂਨ ਨੂੰ ਪਹਿਲਾਂ ਜਿਹੜੇ ਕਾਲੇ ਕਾਨੂੰਨ 'ਤੇ ਇਹ ਮੋਦੀ ਸਰਕਾਰ ਨੇ ਪਾਸ ਕੀਤੇ ਤੇ ਅਸੀਂ ਇਹ ਕਾਲੇ ਇਹਨੂੰ ਕਾਲਾ ਦਿਨ ਵੀ ਬਣਾਵਾਂਗੇ ਔਰ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ ਬੀਜੇਪੀ ਦੇ ਅਸੀਂ ਉਹਨਾਂ ਦੇ ਸਾਰਿਆਂ ਦਾ ਘਰਾਓ ਕਰਾਂਗੇ ਘਰਾਓ ਕਰਕੇ ਉਹਦੇ ਬਾਰ 'ਚ ਬੈਠਾਂਗੇ ਤਾਂ ਕਿ ਅਸੀਂ ਕਹਾਂਗੇ ਵੀ ਜੇ ਕਾਨੂੰਨ ਰੱਦ ਕਰਾਉਂਗੇ ਤਾਂ ਠੀਕ ਆ ਜੇ ਕਾਨੂੰਨ ਰੱਦ ਨਹੀਂ ਕਰਦੇ ਤਾਂ ਬੀਜੇਪੀ ਦੇ ਜਿਹੜੇ ਵਿਧਾਇਕ ਨੇ ਜਾਂ ਉਹਨਾਂ ਦੇ ਕੋਈ ਮੋਢੀ ਨੇ ਅਸੀਂ ਉਹਨਾਂ ਦਾ ਸਾਰਿਆਂ ਦਾ ਇਮੇਜ ਕਰੀ ਘਰਾਓ ਕਰਾਂਗੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਆਉਣ ਦੇਵਾਂਗੇ ਨਾ ਉਹਨਾਂ ਦੀਆਂ ਕਿਤੇ ਮੀਟਿੰਗਾਂ ਹੋਣ ਦਈਏ ਪ੍ਰਧਾਨ ਜੀ ਆਪਾਂ ਜਦੋਂ ਵੋਟ ਪਾਉਂਦੇ ਹਾਂ ਕਿ ਨੁਮਾਇੰਦਾ ਚੁਣਦੇ ਹਾਂ ਤਾਂ ਇੱਕ ਆਪਣੇ ਦਿਮਾਗ ਦੇ ਵਿੱਚ ਖਿਆਲ ਹੁੰਦਾ ਹੈ ਕਿ ਚੁਣਨ ਵਾਲੀ ਸਰਕਾਰ ਆਪਾਂ ਨੂੰ ਸਿੱਖਿਆ ਸਿਹਤ ਸਹੂਲਤਾਂ ਅਤੇ ਨੌਕਰੀਆਂ ਪ੍ਰਦਾਨ ਕਰੂਗੀ ਗੱਲ ਕਰੀਏ ਪੰਜਾਬ ਸਰਕਾਰ ਦੀ ਤਾਂ ਪੰਜਾਬ ਸਰਕਾਰ ਨੇ ਆਪਣੇ ਨਾਲ ਵਾਅਦਾ ਤਾਂ ਕੀਤਾ ਘਰ ਘਰ ਨੌਕਰੀ ਦਾ ਪਰੰਤੂ ਦਿੱਤੀ ਗਈ ਕੁਝ ਵਜ਼ੀਰਾਂ ਦੇ ਹੀ ਕਾਕਿਆਂ ਨੂੰ ਨੌਕਰੀ ਦਿੱਤੀ ਗਈ ਜਦਕਿ ਆਮ ਲੋਕਾਂ ਦੇ ਜਿਹੜੇ ਲੜਕੇ ਨੇ ਨੌਜਵਾਨ ਨੇ ਲੜਕੀਆਂ ਨੇ ਨੌਜਵਾਨ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਵਿਹਲੇ ਘੁੰਮ ਰਹੇ ਨੇ ਸਰਕਾਰ ਦਾ ਉਹਨਾਂ ਵੱਲ ਕੋਈ ਧਿਆਨ ਨਹੀਂ ਕੀ ਕਹਿਣਾ ਚਾਹੋਗੇ ਇਹ ਤਾਂ ਦੇਖੋ ਜਦੋਂ ਇਹ ਰਾਸਤਾ ਦੇ ਵਿੱਚ ਆਉਣਾ ਸੀ ਇਹਨਾਂ ਨੇ ਕੈਪਟਨ ਸਰਕਾਰ ਨੇ ਥਾਂ ਥਾਂ 'ਤੇ ਪੋਸਟਰ ਲਾਏ ਤੇ ਕਹਿੰਦੇ ਕਰਜ਼ਾ ਕੁਰਕੀ ਖਤਮ ਫਸਲ ਦੀ ਪੂਰੀ ਰਕਮ ਜਾਂਦੀ ਇਹ ਗੱਲਾਂ ਸਾਰੀਆਂ ਕਰੀਆਂ ਨੇ ਕਹਿੰਦੇ ਨੌਜਵਾਨਾਂ ਨੂੰ ਅਸੀਂ ਘਰ ਘਰ ਨੌਕਰੀ ਕਰ ਦਿਆਂਗੇ ਆਹ ਜਿਹੜੇ ਸਾਡੇ ਇੱਥੇ ਪੈਨਸਲ ਵਾਲੇ ਨੇ ਬੁਢਾਪਾ ਪੈਨਸਲ ਹੈ ਇਹਨਾਂ ਦੀ ਅਸੀਂ 2500 ਪੈਨਸਲ ਕਰਾਂਗੇ ਬੇਰੁਜ਼ਗਾਰ ਮੁੰਡੇ ਨੇ ਜਿਹੜੇ ਉਹਨਾਂ ਨੂੰ ਅਸੀਂ ਭੱਤਾ ਦੇਵਾਂਗੇ ਪਰ ਭਰਾਵੋ ਕੋਈ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਗਈ ਇਹਨਾਂ ਨੇ ਜੋ ਵੀ ਕੁਛ ਕੀਤਾ ਆਪਦੇ ਵਾਸਤੇ ਕੀਤਾ ਪਹਿਲਾਂ ਬੇਅੰਤ ਦੇ ਮੁੰਡੇ ਨੂੰ ਨੌਕਰੀ ਦਿੱਤੀ ਹੈ ਹੁਣ ਆਹ ਜਿਹੜੇ ਇਹਨਾਂ ਦੇ ਆਪਦੇ ਮੰਤਰੀ ਨੇ ਆਪਦੇ ਮੰਤਰੀਆਂ ਨੂੰ ਹੀ ਨੌਕਰੀਆਂ ਦੇ ਰਹੇ ਨੇ ਜਿਹੜੇ ਲੋਕਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਲੋਕਾਂ ਨੂੰ ਤਾਂ ਇਹ ਸਿਰਫ ਬੁੱਧੂ ਸਮਝਦੇ ਨੇ ਵੀ ਵੋਟਾਂ ਵੇਲੇ ਅਸੀਂ ਆਵਾਂਗੇ ਇਹਨਾਂ ਨੂੰ ਉਦੋਂ ਵੋਟਾਂ ਲੈ ਲਾਂਗੇ ਪਰ ਹੁਣ ਭਰਾਵੋ ਇਹ ਟਾਈਮ ਉਹ ਨਹੀਂ ਰਿਹਾ ਐਕਤੀ ਲੋਕ ਜਾਗਰੂਕਤ ਹੋ ਗਏ ਹੁਣ ਜਦੋਂ ਪਿੰਡਾਂ ਦੇ ਵਿੱਚ ਆਉਣਗੇ ਆਹ ਇਹਨਾਂ ਨੂੰ ਪੁੱਛਿਆ ਕਰਾਂਗੇ ਵੀ ਜਿਹੜੇ ਤੁਸੀਂ ਵਾਅਦੇ ਕਰੇ ਤੇ ਘੇਰਿਆ ਕਰਾਂਗੇ ਘੇਰ ਕੇ ਪੁੱਛਿਆ ਕਰਾਂਗੇ ਸਵਾਲ ਵੀ ਤੁਸੀਂ ਸਾਡੇ ਨਾਲ ਵਾਅਦੇ ਕਰੇ ਤੇ ਘਰ ਘਰ ਨੌਕਰੀ ਆਹ ਫਿਰਦੇ ਨੇ ਸਾਡੇ ਨੌਜਵਾਨ ਕਿਸੇ ਨੂੰ ਚੱਟਿਆਂ 'ਤੇ ਲਾਤਾ ਕੋਈ ਪੈਟਰੋਲ ਪੰਪ 'ਤੇ ਫਿਰਦਾ 7-8 ਹਜ਼ਾਰ 'ਤੇ ਭਰਾਵੋ ਕੋਈ ਨੌਕਰੀ ਨਹੀਂ ਮਿਲ ਰਹੀ ਸਾਡੇ ਨੌਜਵਾਨ ਲੱਖਾਂ ਰੁਪਏ ਲਾ ਕੇ ਡਿਗਰੀਆਂ ਪੜ੍ਹ ਕਰਕੇ ਆਹ ਰੁਲਦੇ ਫਿਰਦੇ ਨੇ ਕੋਈ ਨਸ਼ਿਆਂ 'ਤੇ ਲਾਤਾ ਕੋਈ ਕਾਸੇ 'ਤੇ ਕਰਤਾ ਭਰਾਵੋ ਜਿਹਦੀ ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾਂਦੀ ਹੈ ਨੌਕਰੀ ਇਹ ਕਿਸੇ ਨੂੰ ਨਹੀਂ ਦੇ ਰਹੇ ਨੌਕਰੀਆਂ ਸੰਬੰਧਿਤ ਜਿਹੜੀਆਂ ਹੈਗੀਆਂ ਦੀਆਂ ਉਹਨਾਂ ਨੂੰ ਵੀ ਚੱਕੀ ਜਾ ਰਹੇ ਨੇ ਇਸ ਕਰਕੇ ਸਰਕਾਰਾਂ ਨੇ ਜਿਹੜੀਆਂ ਇਹਨਾਂ ਤੋਂ ਕੋਈ ਆਸ ਨਹੀਂ ਹੈਗੀ ਇਹ ਤਾਂ ਸਿੱਧਾ ਝੰਡੇ ਦੇ ਡੰਡੇ ਨਾਲ ਹੀ ਸਾਡਾ ਤਾਂ ਜੋ ਕੁਛ ਹੋਣਾ ਝੰਡੇ ਦੇ ਡੰਡੇ ਵਿੱਚ ਹੀ ਹੋਣਾ ਪਰ ਇਹਨਾਂ ਨੂੰ ਅਸੀਂ ਜ਼ਰੂਰ ਘਿਰਿਆ ਕਰਾਂਗੇ ਜਿਹੜੇ ਪਿੰਡਾਂ ਵਿੱਚ ਵੋਟਾਂ ਲੈਣ ਆਉਣਗੇ ਵੀ ਤੁਸੀਂ ਸਾਡੇ ਨਾਲ ਵਾਅਦੇ ਕਰੇ ਤੇ ਵੀ ਹੁਣ ਦੱਸੋ ਕਿਉਂ ਫਿਰ ਜਦੋਂ ਅਸੀਂ ਘੇਰਾਂਗੇ ਤਾਂ ਜਿਹੜੀਆਂ ਕੋਈ ਮੂਹਰਲੀ ਸਰਕਾਰ ਬਣੂਗੀ ਉਹ 100 ਗੱਲਾਂ ਸੋਚਿਆ ਕਰੂਗੀ ਵੀ ਕਿਸਾਨਾਂ ਨਾਲ ਜਰ ਜਿਹੜੇ ਆਪਾਂ ਵਾਅਦੇ ਕਰਦੇ ਹਾਂ ਜਾਂ ਤਾਂ ਉਨੇ ਕੀ ਕਰੀਏ ਵੀ ਜਿੰਨੇ ਕੁ ਆਪਾਂ ਨਿਭਾ ਸਕਦੇ ਹਾਂ ਨਹੀਂ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਘੇਰਾਂਗੇ ਅਸੀਂ ਸੜਦੇ ਕਿਸੇ ਨੂੰ ਨਹੀਂ ਹੈਗੇ ਜੀ ਬਿਲਕੁਲ ਤੁਸੀਂ ਸੁਣਿਆ ਕਿ ਦੇਸ਼ ਦੇ ਹਾਕਮਾਂ ਨੂੰ ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਦੇਸ਼ ਦਾ ਹਰ ਵਰਗ ਹਰ ਲੋਕ ਸਮੁੱਚਾ ਦੇਸ਼ ਲੀਡਰਾਂ ਦੀਆਂ ਉਹਨਾਂ ਦੇ ਲੂੰਬੜ ਚਾਲਾਂ ਨੂੰ ਸਮਝ ਚੁੱਕਿਆ ਹੈ ਹੁਣ ਦੇਸ਼ ਦੇ ਲੋਕਾਂ ਦੀਆਂ ਲੀਡਰਾਂ ਦੀਆਂ ਚੋਪੜੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ ਆਪਣੇ ਹੱਕਾਂ ਲਈ ਜਾਗਰੂਕ ਹੋਏ ਇਹ ਲੋਕ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀ ਵਿਧਾਨ ਸਭਾ ਚੋਣਾਂ ਹੋਵੇ ਚਾਹੇ ਲੋਕ ਸਭਾ ਚੋਣ ਹੋਵੇ ਲੋਕਾਂ ਨੂੰ ਸਵਾਲ ਕਰਨਗੇ ਕਿ ਉਹ ਕਿ ਲੋਕਾਂ ਨਾਲ ਕੀਤੇ ਗਏ ਵਾਅਦੇ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਉਹਨਾਂ 'ਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ ਆਖਿਰ ਕਿਉਂ ਲੋਕਾਂ ਨੂੰ ਸਰਕਾਰ ਚੋਣ ਜਗੂਫਿਆਂ ਦੇ ਨਾਂ 'ਤੇ ਲਾਰੇ ਲਾਗਬਾਜ਼ੀ ਨੀਤੀ ਵੋਟਾਂ ਬਟੋਰ ਲੈਂਦੇ ਪਰ ਲੋਕਾਂ ਦੇ ਨਾਲ ਕੋਈ ਵੀ ਵਾਅਦਾ ਨਹੀਂ ਕਰਦਾ ਵਾਅਦਾ ਹੋਵੇ ਭਾਵੇਂ ਨੌਕਰੀ ਦਾ ਭਾਵੇਂ ਘਰ ਘਰ ਰੁਜ਼ਗਾਰ ਦਾ ਭਾਵੇਂ ਸਿਹਤ ਸਹੂਲਤਾਂ ਦਾ ਭਾਵੇਂ ਸਿੱਖਿਅਕ ਸਹੂਲਤਾਂ ਦਾ ਸਾਡੇ ਨਾਲ ਕੁਝ ਔਰਤਾਂ ਭੈਣਾਂ ਵੀ ਹਾਜ਼ਰ ਨੇ ਭੈਣ ਜੀ ਕਿਵੇਂ ਦੇਖਦੇ ਹੋ ਸਰਕਾਰ ਦੇ ਵਤੀਰੇ ਨੂੰ ਵੀਰੇ ਹੁਣ ਤੱਕ ਤਾਂ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਤੁਹਾਡੇ ਸਾਹਮਣੇ ਕਿੰਨਾ ਰੋਜ਼ ਦੀ ਰੋਜ਼ ਆ ਤੂਫਾਨ ਕਰਕੇ ਦੇਖ ਲਓ ਕਿੰਨਾ ਬੁਰਾ ਹਾਲ ਹੋ ਰਿਹਾ ਕਿਸਾਨ ਦਾ ਕੋਈ ਵੀ ਨਹੀਂ ਸੁਣਵਾਈ ਹੋ ਰਹੀ ਇਸ ਟਾਈਮ ਤੱਕ ਤਾਂ ਹਜੇ ਤੱਕ ਤਾਂ ਸਾਡੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਨੂੰ ਸਾਡੀ ਤਾਂ ਇਹੀ ਹੈ ਜੀ ਵੀ ਹੁਣ ਉਹਨੂੰ ਮੁੜਨਾ ਚਾਹੀਦਾ ਅਗਰ ਉਹ ਸੱਤਾ ਦੇ ਵਿੱਚ ਰਹਿਣਾ ਚਾਹੁੰਦੀ ਹੈ ਉਹਨੂੰ ਇਹ ਚੀਜ਼ 'ਤੇ ਹੁਣ ਮੁੜਨਾ ਚਾਹੀਦਾ ਬਹੁਤ ਟਾਈਮ ਹੋ ਗਿਆ ਅਗਰ ਹੁਣ ਸਬਰ ਦਾ ਵੀ ਕਿੰਨਾ ਕੁ ਟਾਈਮ ਬੰਦਾ ਸਬਰ ਕਰ ਲੂਗਾ 6 ਮਹੀਨੇ ਹੋ ਗਏ
बिल्कुल तुसीं सुनिया कि वड्डी गिणती विच औरतां वल्लों संघर्ष के मुढ़ले दिनों तो ही इन्हां धरनिआं दे शमूलीयत की जा रही है। बेशक परिवारक कामकार भी सकोच के धरनिआं दे विच निरंतर शमूलीयत दे रहे हैं, बिना किसी डर पै तो धरनिआं विच अपनी मंगां नूं लै के आ रहे, संघर्ष लड़ रहे हैं। की कहना चाहोगे जी? ਅਸੀਂ ਵੀ ਇਹੀ ਕਹਿੰਦੇ ਸਰਕਾਰ ਨੂੰ ਵੀ ਸਾਡੇ ਹੱਕ ਜੀ ਸਾਨੂੰ ਦੇਵੋ, ਅਸੀਂ ਘਰਾਂ 'ਚ ਬੈਠੀਏ ਕਿਉਂਕਿ ਸਾਨੂੰ 8 ਮਹੀਨੇ ਹੋ ਗਏ ਜੀ ਇੱਥੇ ਬੈਠਿਆਂ ਨੂੰ ਟੋਲ ਪਲਾਜ਼ਿਆਂ 'ਤੇ ਜੀ, ਵੀ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੇ ਹੱਕ ਸਾਨੂੰ ਦੇਵੋ ਜੀ, ਜੇ ਨਹੀਂ ਵੀ ਸਰਕਾਰ ਬਾਂ ਜਾਊਗੀ ਤਾਂ ਅਸੀਂ ਹੋਰ ਵੀ ਤਿੱਖੇ ਕਰਾਂਗੇ ਸੰਘਰਸ਼, ਇਹੀ ਸਾਡੀ ਬੇਨਤੀ ਹੈ ਸਰਕਾਰ ਨੂੰ। ਬਿਲਕੁਲ ਤੁਸੀਂ ਸੁਣਿਆ ਕਿ ਬੇਸ਼ੱਕ 8 ਮਹੀਨਿਆਂ ਤੋਂ ਵੱਧ ਦਾ ਸਮਾਂ ਸੰਘਰਸ਼ ਨੂੰ ਚੱਲਦਾ ਹੋ ਗਿਆ, ਪਰ ਸੰਘਰਸ਼ਕਾਰੀ ਲੋਕਾਂ ਦੇ ਜਿਹੜੇ ਹੌਸਲੇ ਅੱਜ ਵੀ ਉਸੇ ਤਰ੍ਹਾਂ ਬੁਲੰਦ ਨੇ, ਇਸ ਸੰਘਰਸ਼ ਨੂੰ ਅੱਗੇ ਤੋਰਦੇ ਆ ਕਿਸਾਨ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ 15 ਜੂਨ ਨੂੰ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਔਰ BJP ਦੇ ਵਿਧਾਇਕਾਂ ਦਾ ਘਿਰਾਓ ਕਰਕੇ ਜਾਂ ਉਹਨਾਂ ਦੀਆਂ ਰਹਿਸ਼ਾਂ ਦੇ ਬਾਹਰ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਤਾਂ ਜੋ BJP ਦੇ ਲੋਕ ਕੇਂਦਰ ਸਰਕਾਰ ਤੱਕ, ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਕਿਸਾਨਾਂ ਦਾ ਇਹ ਸੱਦਾ ਪਹੁੰਚਦਾ ਕਰਨ ਕਿ ਕਿਸਾਨਾਂ ਦੀ ਮੰਗ ਮੰਨਦੇ ਆ, ਉਹਨਾਂ ਕਾਲੇ ਕਾਨੂੰਨਾਂ ਨੂੰ ਖਤਮ ਕੀਤਾ ਜਾਵੇ ਤਾਂ ਜੋ ਦੇਸ਼ ਦਾ ਕਿਸਾਨ ਹੋਰ ਬਹਾਲ ਹੋ ਸਕੇ ਔਰ ਇਹ ਸੰਘਰਸ਼ ਜਿਹੜਾ ਖਤਮ ਹੋਵੇ। ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ।